अस्सलाम वालेकुम जी, मैं हाँ थोड़ा अपना हूँ शाहिद शबीर बाबा जी और तुसी देख रहे हो दरबार साहिब करतारपुर की कार पार्किंग। तो असी तुहानू लेके जा रहे हैं शॉपिंग सेंटर की तरफ जिथे कि अनेक दुकाना बनिया हुई ने और बौतीक भी ने, खाण पीन का समान भी है, मनी चेंजर भी है और उस तो इलावा बहुत ज़्यादा सारिया चीज़ा थानू इत्थे मिलनगिया। अज असी बरोज़ इतवार है और 8 दिसंबर का दिन है जी, और साढ़े नाल आए हुए मेहमान बहुत ज़्यादा सारे ऐसे ने कि जिन्हां नाल साडा पहले तारफ नहीं है, लेकिन मेरे बहुत ज़्यादा सारे फैन फॉलोअर जिहड़े है फेसबुक दे और यूट्यूब दे वह सारे आए हुए ने, जगह जगह दे उत्ते मिल रहे ने, तो बहुत खुशी हो रही है जी। पहले जी देखो इस बाज़ार का नाम जिहड़ा है जी भाई अजीता जी बाज़ार है, उस तो उत्ते मैडिकल सेंटर, कंट्रोल सेंटर और स्टाफ रेजीडेंस, ठीक है जी। ए मैनशन किया गया कि जदों तुसीं आना है दरबार साहब करतारपुर और तुहानू स्वागत जिहड़ा बाजार दा है वह किस तरीके ने मिलेगा। इत्थे तुहानू इंस्टेंट मिलेगी टी, ठीक है जी। तुसी देख सकते हो शॉल्स ने और बुटीक दे कपड़े जिहड़े ने वो इत्थे मौजूद ने, ठीक है जी। अगे चलते हाँ असी फिर अगे कह लो तुसी कि बौतीक जिहड़े है वह कपड़े जिहड़े इत्थे अवेलेबल ने, लोग बहुत ज़्यादा आके शॉपिंग करते हैं, देख रहे हैं आप अपने पसंद चीज़ा जिहड़ियां ने वह इत्थे चैक कीतियां जांदियां ने, फिर उस तो बाद परचेज कीतियां जांदियां ने, ठीक है जी। अपने भाजी जिहड़े है ठीक हो जी, मैं फेसबुक पर तुहानूं बड़ा वेखदा। ओ थैंक यू जी, बहुत शुक्रिया जी। बहुत वधिया। अच्छा जी वीर जी, कोई अपना सांझ पाओ, कोई तुसी कदों पहुंचे? अज सवेरे आए जी। अच्छा अज सवेरे तुसी पहुंचे, ते किद्दां दा स्वागत लगा तुहानू इत्थे आके? बहुत जी, बहुत स्वागत कीता जी इधरों। की मैसेज देना चाहोगे अपने साडे बाकी स्रोते है उन्हां वास्ते, की मैसेज देना चाहोगे? मैसेज अहीं इहो देना चाहुंदे जी, जिहड़ियां सरहदां ने बिलकुल खत्म हो जाणियां चाहीदियां, ते जितना खुला इक दूजे नूं, मेरे बहुत प्यार इधर दित्ता पाकिस्तान ने सानूं, बिलकुल कोई वीजे वूजे का चक्कर रहना नहीं चाहिए, खुला आने जाना हो जाए पहला। पाकिस्तान ते वीजा मांग ही नहीं रहा, पाकिस्तान ते पासपोर्ट भी नहीं मांग रहा। हाँ जी हाँ जी, पर अजे उधरों मुश्किल आउंदियां रहना, ते दुआ करो कि फिर कहना चाहिदा तुसी। अहीं ते कहने वी इतरा ननकाणा साहिब तक चल जाइए। बिलकुल जी, अरदास करदे रहो। देखो 70 सालां दी कीती अरदास जिहड़ी है खुले दर्शन दे दारां दी, अखीर रब ने सोनी लई है, दिन रात होर करो। 12 करोड़ नानक नाम लेवा जदों पूरी दुनिया ते सवेरे सवेरे शाम नूं, मैं ओही कहा कि कंटिन्यू करो, तो देखो फिर अगे हो जाएगा, आसानी हो जाएगी, मजीद हो जाएगी। होर वीर जी अपना प्रोग्राम तुसी देख दे हो, किद्दां दा लगदा तुहानूं? बहुत अहीं तुसी बहुत गुरुद्वारा साहिब जी दे दर्शन कराउंदे जे, अहीं जदों पहला नहीं इद्दां आ सकदे, तुहाडे प्रोग्राम जरूर देखदे आ। थैंक यू जी, हेल्पफुल सन मेरे प्रोग्राम जो तुहानूं दिखाया, मैं जेन्युइन सीगा, उहदे च कोई गलत ते नहीं निकलिया? नहीं नहीं, कोई गलत नहीं, 100% ओही है सारा कुछ। हां जी बिल्कुल। चलो थैंक यू जी, बहुत शुक्रिया। अपना नाम दस्सदे जाओ। जसविंदर सिंह जी। आए कित्थों तुसी? गुरदासपुर बटाला। वाह जी वाह, ये तां समझ लो कि इधर आले पासे भी कदी ए डिस्ट्रिक्ट गुरदासपुर सी, तहसील बटाला सीगी, फिर डिस्ट्रिक्ट सियालकोट बनी, फिर डिस्ट्रिक्ट नारोवाल बनी, हुण तहसील शकरगढ़ है, पहले तहसील बटाला सीगी। वेरी गुड जी, एदा मतलब है कि तुसी इसे मिट्टी दे जम्म। हां जी हां जी, अहीं बहुत पाकिस्तान चो गए आडे वड्डे। ਕਿਹੜੇ ਪਿੰਡ ਤੋਂ? ਬਿਆਸੀ ਚੱਕ। ਕਿਹੜੇ ਪਾਸੋਂ? ਲਾਇਲਪੁਰ ਤੋਂ ਜਾਂ ਫੈਸਲਾਬਾਦ? ਫੈਸਲਾਬਾਦ, ਉਹੀ ਲਾਇਲਪੁਰ ਹੀ ਹੈ ਜੀ। ਠੀਕ ਹੋ ਗਿਆ ਜੀ, ਹੋਰ? ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ ਆਪਣੇ ਹੋਰ ਵੀ ਭਾਈ ਸਾਹਿਬ ਜਿਹੜੇ ਹੈ ਕਾਫੀ ਖਲੋਤੇ ਹੋਏ ਹੈ ਆਪਣੇ ਵੀਰ ਭਾਈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭਾਈ ਜੀ? ਠੀਕ ਠਾਕ, ਵਧੀਆ? ਬਹੁਤ ਵਧੀਆ। ਹੋਰ ਕਿੱਦਾਂ ਦੀ ਫੀਲਿੰਗ ਆ ਰਹੀ ਹੈ? ਬਹੁਤ ਵਧੀਆ ਜੀ, ਬਹੁਤ। ਤੇ ਅੱਗੇ ਤਾਂ ਤੁਸੀਂ ਸਾਰਾ ਯੂਟਿਊਬ ਤੇ ਮੇਰੇ ਪ੍ਰੋਗਰਾਮ ਰਾਹੀਂ ਦੇਖਦੇ ਸੀ ਜਾਂ ਫੇਸਬੁੱਕ ਰਾਹੀਂ ਦੇਖਦੇ ਸੀ? ਮਿਲ ਕੇ ਮਨ ਚ ਤਾਂ ਰਹਿੰਦੀ ਸੀ ਵੀ ਕਾਸ਼ ਉੱਥੇ ਪਹੁੰਚੀ, ਅੱਜ ਮਹਾਰਾਜ ਨੇ ਦਰਸ਼ਨ ਕਰਾਏ। ਡੇ 1 ਤੋਂ ਮੈਂ ਪੂਰੇ ਦਰਸ਼ਨ ਕਰਾ ਰਿਹਾ ਸੀ, ਤੇ ਕਿੱਦਾਂ ਉਹਦੇ ਵਿੱਚ ਕੋਈ ਚੀਜ਼ ਘਾਟ ਵਾਧ ਤੇ ਨਹੀਂ ਨਜ਼ਰ ਆਈ? ਬਹੁਤ ਹੀ ਆਨੰਦ ਆਇਆ, ਬਹੁਤ ਪਿਆਰ ਮਿਲਿਆ, ਬਹੁਤ ਹੀ ਪਿਆਰ, ਇਉਂ ਲੱਗਦਾ ਜੀ ਆਪਣੇ ਘਰੇ ਆਏ ਹੋਏ ਨੇ, ਕੋਈ ਔਖ ਨਹੀਂ। ਸਮੂਹ ਸੰਗਤ ਨੂੰ ਕੀ ਪੈਗਾਮ ਦੇਣਾ ਚਾਹੋਗੇ ਤੁਸੀਂ? ਸੰਗਤ ਨੂੰ ਇਹ ਵੀ
ਸੰਗਤ ਦਾ ਪਿਆਰ ਆਪਸ ਵਿੱਚ ਹੀ ਬਹੁਤ ਆ ਜੀ, ਬਸ ਰਲ ਮਿਲ ਕੇ ਰਹਿਣਾ ਚਾਹੀਦਾ ਵੀ ਸਾਰੇ ਬਾਰਡਰ ਖੁੱਲ ਜਾਣ, ਸੰਗਤ ਖੁੱਲ੍ਹੀ ਆਵੇ, ਕੋਈ ਪ੍ਰੋਬਲਮ ਨਾ ਆਵੇ। ਠੀਕ ਹੋ ਗਿਆ। ਤੇ ਵੀਰ ਜੀ, ਬਾਕੀ ਕੋਈ ਕਮੀ ਬੇਸ਼ੀ ਇੱਧਰੋਂ ਕੋਈ ਕੁਛ ਤੁਸੀਂ? ਨਹੀਂ, ਗੁਰੂ ਘਰ ਕੋਈ ਕਮੀ ਨਹੀਂ, ਲੰਗਰ ਦਾ ਪ੍ਰਬੰਧ ਬਹੁਤ ਵਧੀਆ, ਸੰਗਤ ਨੂੰ ਪਿਆਰ ਹੀ ਬਹੁਤ ਵਧੀਆ ਮਿਲ ਰਿਹਾ ਜੀ, ਬਹੁਤ ਸਕੂਨ ਮਿਲ। ਤੁਸੀਂ ਕਹਿ ਰਹੇ ਹੋ ਇਹ ਪਿਆਰ ਜਿਹੜਾ ਇੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲੇ, ਬਹੁਤ ਜ਼ਿਆਦਾ। ਵੈਰੀ ਗੁੱਡ ਜੀ। ਤੇ ਕੋਈ ਫਿਰ ਵੀ ਕੋਈ ਇੰਪਰੂਵਮੈਂਟ ਵਾਸਤੇ ਕੋਈ ਤੁਸੀਂ ਮੈਸੇਜ ਦੇਣਾ ਚਾਹੋ? ਨਹੀਂ, ਬਹੁਤ ਮਨ ਖੁਸ਼ ਹੈ ਜੀ, ਕੋਈ ਘਾਟ ਨਹੀਂ ਲੱਗ ਰਹੀ, ਪੂਰਾ ਵਧੀਆ ਜੀ। ਚਲੋ ਜੀ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ। ਠੀਕ ਹੈ ਜੀ, ਰੱਬ ਰੱਖਾ ਜੀ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਹੁੰਮ ਹੁੰਮ ਆ ਕੇ ਬਾਕੀ ਸੰਗਤਾਂ ਵੀ ਜਿਹੜੀਆਂ ਪਾਕਿਸਤਾਨ ਦਰਸ਼ਨ ਕਰਨ ਆਉਂਦੀਆਂ। ਸੋਸ਼ਲ ਮੀਡੀਆ ਤੇ ਦੇਖਦੇ ਸੀ, ਅੱਜ ਸਾਹਮਣੇ ਸਾਹਮਣੇ ਹੋ ਕੇ ਮੈਨੂੰ ਬਹੁਤ ਆਨੰਦ ਆਇਆ। ਥੈਂਕ ਯੂ ਜੀ, ਸੋ ਨਾਈਸ ਆਫ ਯੂ, ਸੋ ਨਾਈਸ ਆਫ ਯੂ ਜੀ, ਬਹੁਤ ਬਹੁਤ ਵਧੀਆ ਲੱਗਾ ਜੀ। ਲਓ ਜੀ, ਆ ਚਾਦਰਾਂ ਸਾਡੇ ਲੋਕਲ ਕਹਿ ਲਵੋ ਤੁਸੀਂ, ਜਿਹੜੀਆਂ ਫੁਲਕਾਰੀਆਂ ਪਾਕਿਸਤਾਨ ਦੀ ਜਿਹੜੀ ਫੁਲਕਾਰੀ ਹੈ, ਹਮਾਰਾ ਜਾਣੇ ਕੇ ਲਈ ਦਿਲ ਨਹੀਂ ਕਰਤਾ, ਇਹਦੇ ਰੱਖ ਲਓ। ਆ ਜਾਓ ਅੱਗੇ ਆਓ। ਆ ਜੀ ਬਾਬਾ ਜੀ, ਤੁਸੀਂ ਆਪਣਾ ਨਾਮ ਦੱਸੋ ਪਹਿਲੇ। ਮੇਰਾ ਨਾਮ ਜੀ ਦਰਬਾਰਾ ਸਿੰਘ ਹੈ। ਹਾਂਜੀ, ਡਿਸਟ੍ਰਿਕਟ ਫਰੀਦਕੋਟ, ਪੰਜਾਬ। ਫਰੀਦਕੋਟ ਤੋਂ? ਵਾਹ ਜੀ ਵਾਹ, ਬਾਬਾ ਫਰੀਦ ਜੀ ਦੀ ਧਰਤੀ ਹੈ। ਯੈਸ ਯੈਸ ਯੈਸ। ਤੇ ਕੀ ਤੁਸੀਂ ਕੁਛ ਕਹਿ ਰਹੇ ਸੀਗੇ ਕਿ ਸਾਨੂੰ? ਯਾਰ, ਸਾਨੂੰ ਇੰਨਾ ਇੱਥੇ ਪਿਆਰ ਮਿਲਿਆ ਨਾ, ਆਪ ਜੈਸੇ ਭਾਈਓ ਕਾ, ਵੀ ਜਾਣੇ ਕੇ ਲਈ ਦਿਲ ਨਹੀਂ ਕਰਤਾ, ਵੀ ਅਭੀ ਹਮਾਰਾ ਦਿਲ ਮਾਨਤਾ ਜੀ ਦੇ ਰੱਖ ਲਓ ਹਮੇ। ਬਿਲਕੁਲ ਜੀ, ਰੱਬ ਇੱਦਾਂ ਕਰੇਗਾ ਕਿ ਪੰਜਾਬ ਜਿਹੜਾ ਪਹਿਲੇ ਵੀ ਜਿਸ ਤਰ੍ਹਾਂ ਗ੍ਰੇਟਰ ਪੰਜਾਬ ਸੀਗਾ, ਵੱਡਾ ਪੰਜਾਬ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ, ਅਤੇ ਉਸ ਤਰ੍ਹਾਂ ਦਾ ਪੰਜਾਬ ਅੱਲਾ ਕਰੇ ਇੱਦਾਂ ਦੀਆਂ ਹਦੂਦਾਂ ਖੁੱਲ੍ਹ ਜਾਣ, ਔਰ ਤੁਸੀਂ ਖੁੱਲ੍ਹ ਕੇ ਆਓ ਜਾਓ ਆਪਣੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰੋ ਜੀ, ਦੁਆ ਅਰਦਾਸ ਕਰਦੇ ਰਹੋ, ਰੱਬ ਪੂਰੀ ਕਰੇਗਾ। ਮੈਂ ਆਪ ਜੈਸੇ ਭਾਈਓ ਕਾ ਬਹੁਤ ਹੀ ਪਿਆਰ ਮਿਲਾ ਇਹਦਾ, ਉਹਦਾ ਹਮਾਰਾ ਜਾਣੇ ਕੇ ਲਈ ਦਿਲ ਨਹੀਂ ਕਰਤਾ ਵੀ ਹਮ ਇਹਦਾ ਸੇ ਜਾਏ ਜੀ। ਬਿਲਕੁਲ, ਤੁਹਾਡੇ ਜਿਹੜੇ ਵਿਚਾਰ ਨੇ ਬਹੁਤ ਹੀ ਕਾਬਲੇ ਇਹਤਰਾਮ ਨੇ, ਲੇਕਿਨ ਉਹ ਕੀ ਕਹਿੰਦੇ ਹੈ ਕਿ ਜਿੰਨੀ ਦੇਰ ਤੱਕ ਕੋਈ ਇੱਦਾਂ ਦਾ ਨਹੀਂ ਹੁੰਦਾ, ਉਨੀ ਦੇਰ ਤੱਕ ਤਾਂ ਆਪਾਂ ਸਵੇਰ ਨੂੰ ਆ ਕੇ ਸ਼ਾਮ ਨੂੰ ਘਰ ਵਾਲਿਆਂ ਘਰ ਨੂੰ ਮੁੜਨੇ। ਹਮ ਔਰ ਆਪ ਰਲ ਕਰ ਜੇ ਇਸਕਾ ਹੱਲ ਲੱਭੇ ਵੀ ਐਸਾ ਹੋ ਸਕੇ ਵੀ ਆਪ ਹਮਾਰੇ ਆਓ, ਜੈਸੇ ਮਰਜ਼ੀ ਆ ਹਮ ਆਪਣੇ ਆਏ। ਅੱਛਾ, ਹਾਂਜੀ ਜੀ। ਯਾਰ ਮੈਂ ਇਹ ਕਹਿੰਦਾ ਬਾਈ ਜੀ, ਹਾਂਜੀ, ਵੀ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾ ਲਈਏ ਰਲ ਮਿਲ ਕੇ, ਹਾਂਜੀ, ਵੀ ਤੁਸੀਂ ਸਾਡੇ ਖੁੱਲ੍ਹਾ ਆਓ ਜਾਓ ਅਤੇ ਅਸੀਂ ਇੱਦਾਂ ਤੁਹਾਡੇ ਆਉਂਦੇ ਜਾਂਦੇ ਰਹੀਏ। ਠੀਕ ਹੈ ਜੀ, ਹਾਂ। ਚਲੋ ਜੀ, ਰੱਬ ਕਰੇ ਇੱਦਾਂ ਦਾ ਕੋਈ ਦੇਣ ਆਵੇ ਜਿਹਦੇ ਵਿੱਚ ਤੁਹਾਡੀ ਇਹ ਵਾਲੀ ਅਰਦਾਸ ਵੀ ਪੂਰੀ ਹੋਵੇ। ਦੇਖੋ, ਰੱਬ ਸੁਣਦਾ ਸਾਰਿਆਂ ਦੀ ਸੁਣਦਾ, ਪਰ ਟਾਈਮ ਲੱਗਦਾ ਥੋੜ੍ਹਾ, ਜਿੰਨਾ ਦੇਰ ਨਾਲ ਸੁਣੀ ਜਾਂਦੀ ਹੈ ਕਦੀ ਜਲਦੀ ਸੁਣੀ ਜਾਂਦੀ ਹੈ। ਹਮੇ ਜੋ ਆਪਕਾ ਜੋ ਪ੍ਰਾਈਮ ਮਿਨਿਸਟਰ ਹੈ ਨਾ, ਰਹਿਮਾਨ ਖਾਨ, ਇਮਰਾਨ ਖਾਨ, ਹਾਂ ਇਮਰਾਨ ਖਾਨ, ਬਹੁਤ ਹੀ ਅੱਛਾ ਲੱਗਾ। ਚਲੋ ਜੀ, ਆਹ ਤਾਂ ਬਹੁਤ ਹੀ ਵਧੀਆ ਗੱਲ ਹੈ ਜੀ। ਚਲੋ, ਥੈਂਕ ਯੂ, ਬਹੁਤ ਵਧੀਆ। ਫਿਰ ਤੁਸੀਂ ਆਉਣਾ ਦਰਸ਼ਨ ਲਈ ਜੀ, ਆਪ ਜੀ ਦੇ ਦਰਸ਼ਨ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਆਪਣਾ ਲਿੰਕ ਕੀ ਹੈ ਚੈਨਲ ਨੂੰ? ਲਓ ਜੀ, ਗੁਰਪਿਆਰੀ ਸੰਗਤ ਜੀ, ਅਸੀਂ ਅੱਗੇ ਚੱਲਦੇ ਹਾਂ। ਅੱਗੇ ਸਾਡੇ ਬਹੁਤ ਹੀ ਮਿੱਠੇ ਮਿੱਠੇ ਮਿੱਤਰ ਪਿਆਰੇ ਜਿਹੜੇ ਹੈ ਅੱਗੇ ਅੱਗੇ ਸਾਨੂੰ ਮਿਲਦੇ ਜਾ ਰਹੇ ਹੈ, ਔਰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਜਾ ਰਹੇ ਹੈ ਲੋਕ, ਔਰ ਪਿਆਰ ਇਸੇ ਤਰ੍ਹਾਂ ਹੀ ਵੱਧਦਾ ਰਹੇ। ਜਿਸ ਤਰ੍ਹਾਂ ਕਿ ਬਜ਼ੁਰਗਾਂ ਨੇ ਕਿਹਾ, ਅਸੀਂ ਆ ਤਾਂ ਗਏ ਹਾਂ, ਸਾਡਾ ਜਾਣ ਨੂੰ ਦਿਲ ਨਹੀਂ ਕਰਦਾ, ਕੋਈ ਉਪਰਾਲਾ ਐਸਾ ਕਰੋ ਕਿ ਅਸੀਂ ਪੱਕੇ ਹੀ ਰਹਿ ਜਾਈਏ। ਅਤੇ ਮੈਂ ਕਿਹਾ ਜੀ, ਸੁਬਹਾ ਸ਼ਾਮ ਅਰਦਾਸ ਕਰੋ ਤਾਂ ਕਿ ਜਿਹੜੀ ਪਹਿਲੀ ਅਰਦਾਸ ਤੁਹਾਡੀ ਪੂਰੀ ਹੋਈ ਹੈ, ਔਰ ਉਸ ਤੋਂ ਬਾਅਦ ਜਿਹੜੀ ਹੈ ਫਿਰ ਤੋਂ ਅਰਦਾਸ ਪੂਰੀ ਹੋਵੇ, ਔਰ ਖੁੱਲ੍ਹੇ ਦਰਸ਼ਨ ਔਰ ਦਰਦਾਰਾਂ ਵਾਸਤੇ ਕੋਈ ਪਾਬੰਦੀ ਨਾ ਹੋਵੇ। ਹਾਂਜੀ ਜੀ, ਲਓ ਜੀ, ਭਾਅ ਜੀ ਸੁਰਿੰਦਰ ਕੋਸ਼ਿਸ਼ ਵੀ ਮਿਲ ਗਏ ਆ ਜੀ ਅੱਜ। ਠੀਕ ਹੈ ਜੀ, ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਅ ਜੀ? ਬਹੁਤ ਵਧੀਆ। ਚਲੋ ਜੀ, ਅੱਜ ਤਾਂ ਇਹਦਾ ਮਤਲਬ ਹੈ ਕਿ ਅੱਜ ਤਾਂ ਜੀਤ ਅਖਬਾਰ ਹੀ ਪੂਰਾ ਆ ਗਿਆ ਜੀ ਪਾਕਿਸਤਾਨ ਦੇ ਵਿੱਚ ਜੀ। ਹਾਂਜੀ ਭਾਅ ਜੀ, ਕਦੋਂ ਪਹੁੰਚੇ ਅੱਜ ਸਵੇਰੇ? ਸਭ ਤੋਂ ਵਧੀਆ ਗੱਲ ਹੈ ਕਿ ਅੱਜ ਵੀ ਇਤਿਹਾਸ ਰਚੇਗਾ, ਸਭ ਤੋਂ ਆਉਣ ਵਾਲਾ ਪਹਿਲਾ ਜਿਹੜਾ ਇੰਡੀਅਨ ਕੈਂਡੀਡੇਟ ਸੀ ਮੈਂ ਹੀ ਸੀ ਅੱਜ। ਦੈਟਸ ਵੈਰੀ ਗ੍ਰੇਟ ਜੀ, ਆ ਤਾਂ ਬਹੁਤ ਹੀ ਵਧੀਆ ਗੱਲ ਹੈ। ਔਰ ਦੂਸਰਾ ਮੈਨੂੰ ਦੱਸੋ ਤੁਸੀਂ ਕਿ ਪਹਿਲੇ ਤਾਂ ਤੁਹਾਡੇ ਰਾਹੀਂ
ਈਸਟ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਲੇਟੈਸਟ ਅਪਡੇਟ ਜਿਹੜੀ ਹੈ ਉਹ ਪਹੁੰਚਦੀ ਰਹੀ ਹੈ ਦਰਬਾਰ ਸਾਹਿਬ ਕਰਤਾਰਪੁਰ ਵਿਖੇ ਜੋ ਵੀ ਕੰਮ ਚੱਲ ਰਿਹਾ ਸੀ ਉਹਦੇ ਮੁਤਲਕ ਅਤੇ ਹੁਣ ਤੁਸੀਂ ਆਪ ਬਾਏ ਸੈਲਫ ਆ ਕੇ ਕਿਉਂਕਿ ਜਦੋਂ ਬੰਦਾ ਖੁਦ ਆ ਕੇ ਦੇਖਦਾ ਹੈ ਅਤੇ ਇੱਕ ਜਿਹੜੀ ਨਿਊਜ਼ ਚੱਲਦੀ ਹੁੰਦੀ ਹੈ ਉਹਨਾਂ ਦੋਵਾਂ ਚੀਜ਼ਾਂ 'ਚ ਬੜਾ ਫਰਕ ਹੁੰਦਾ 100% ਫਰਕ ਆ ਖੈਰ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਉਹ ਜਿਸ ਤਰ੍ਹਾਂ ਤੁਸੀਂ ਦਿਖਾਉਂਦੇ ਰਹੇ ਆਸ ਪਾਸ ਦਾ ਉਹ ਨਜ਼ਾਰਾ ਵਾਕਈ ਉਹ ਵੀ ਕਾਬਲੇ ਤਾਰੀਫ ਆ ਪਰ ਜੋ ਅੱਜ ਦੇਖਿਆ ਮੈਨੂੰ ਲੱਗਾ ਅੱਖੀ ਦੇਖਣਾ ਹਰ ਇੰਡੀਅਨ ਨੂੰ ਮਤਲਬ ਇੱਧਰ ਆਣ ਕੇ ਇੱਕ ਵਾਰੀ ਖੁਦ ਦੇਖਣਾ ਚਾਹੀਦਾ ਇੱਧਰ ਆਣ ਕੇ ਕਿਉਂਕਿ ਜਿਹੜੀ ਮੁਹੱਬਤ ਆ ਲੋਕਾਂ ਦੇ ਦਿਲਾਂ ਵਿੱਚ ਉਹ ਫੋਟੋਆਂ 'ਚ ਨਜ਼ਰ ਨਹੀਂ ਆਉਂਦੀ ਇੱਥੇ ਆਣ ਕੇ ਲੋਕਾਂ ਨੂੰ ਮਿਲ ਕੇ ਦੱਸਣਾ ਪੈ ਰਿਹਾ ਕਿ ਇਹ ਪਾਕਿਸਤਾਨੀ ਜਾਂ ਹਿੰਦੁਸਤਾਨੀ ਹੈ ਨਾ ਦੱਸੀਏ ਤਾਂ ਸਾਰੇ ਇੱਕੋ ਹੀ ਅਸੀਂ ਇੱਕੋ ਹੀ ਲੱਗਦੇ ਵੀ ਇੱਕੋ ਕੰਟਰੀ ਦੇ 'ਚੋਂ ਇੱਕੋ ਨੇਸ਼ਨ ਦੇ 'ਚੋਂ ਇੱਕੋ ਹੀ ਕੌਮ ਦੇ 'ਚੋਂ ਸਾਰੇ ਹੈਗੇ ਜੀ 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 ਬਿਲਕੁਲ ਬਹੁਤ ਵਾਕਈ ਇੱਕ ਸਵਰਗ ਦੇ ਵਿੱਚ ਜੇ ਸਵਰਗ ਦਾ ਨਜ਼ਾਰਾ ਹੁੰਦਾ ਮੈਨੂੰ ਲੱਗਦਾ ਇਹ ਤਾਂ ਵਧੀਆ ਨਹੀਂ ਹੁੰਦਾ ਹੋਣਾ ਵੈਰੀ ਰਾਈਟ ਜੀ ਵੈਰੀ ਰਾਈਟ ਅਤੇ ਹੋਰ ਆਪਾਂ ਇੱਕ ਤਾਂ ਨਾਲ ਦੀ ਨਾਲ ਤੁਸੀਂ ਆਪ ਤੇ ਤੁਸੀਂ ਦੱਸੀ ਦੱਸੀ ਰਿਪੋਰਟ ਦਿੱਤੀ ਲੇਕਿਨ ਨਾਲ ਦੀ ਨਾਲ ਤੁਸੀਂ ਮੈਨੂੰ ਵੀ ਬਗੈਰ ਵੀਜ਼ੇ ਤੋਂ ਹਰ ਘਰ ਦੇ ਵਿੱਚ ਪਹੁੰਚਾ ਦਿੱਤਾ ਨਹੀਂ ਜਿਹੜੀ ਤੁਹਾਡੀ ਕੰਟਰੀਬਿਊਸ਼ਨ ਹੈ ਜਿਹੜੀ ਇੱਧਰਲੀ ਖਾਸ ਕਰਕੇ ਜਿਹੜੇ ਲਹਿੰਦੇ ਪੰਜਾਬ 'ਚ ਚਾਹੇ ਗੁਰਤਾਮ ਨੇ ਚਾਹੇ ਵਿਰਾਸਤੀ ਯਾਦਗਾਰ ਆ ਉਹਨੂੰ ਛੋਟਾ ਨਹੀਂ ਮੰਨ ਸਕਦੇ ਹੈਗੇ ਤਾਂ ਤੁਸੀਂ ਆਪਣੀ ਜਗ੍ਹਾ ਆਪ ਬਣਾਈ ਇੰਡੀਆ ਦੇ ਵਿੱਚ ਇੰਡੀਆ ਨਹੀਂ ਪੂਰੇ ਵਰਲਡ ਦੇ ਵਿੱਚ ਜਿਹੜੇ ਜਿੱਥੇ ਜਿੱਥੇ ਪੰਜਾਬੀ ਨੇ ਉਹ ਤੁਸੀਂ ਆਪਣੀ ਜਗ੍ਹਾ ਆਪ ਕਾਇਮ ਕੀਤੀ ਹੈ ਉਹ 'ਚ ਮੇਰਾ ਰੋਲ ਮੈਨੂੰ ਨਹੀਂ ਲੱਗਦਾ ਮੇ ਸਗੋਂ ਮੈਨੂੰ ਤੁਸੀਂ ਬਹੁਤ ਸਹਿਯੋਗ ਕੀਤਾ ਕਿ ਤੁਹਾਡੇ ਥਰੂ ਜਿਹੜੀ ਇਨਫੋਰਮੇਸ਼ਨ ਹੈ ਸਹੀ ਇਨਫੋਰਮੇਸ਼ਨ ਉਹ ਸਾਡੇ ਇੰਡੀਅਨ ਤੱਕ ਜਾਂ ਬਾਹਰ ਜਿਹੜੇ ਜਿੱਥੇ ਵੀ ਅਜੀਤ ਜਾ ਰਿਹਾ ਉੱਥੇ ਤੱਕ ਪਹੁੰਚਦੀ ਰਹੀ ਹੈ ਅਜੀ ਇੱਕ ਚੀਜ਼ ਹੈ ਕਿਉਂਕਿ ਸਨਸਨੀ ਬੜੀ ਹੈ ਨਿਊਜ਼ ਦੇ ਵਿੱਚ ਸਨਸਨੀ ਬਹੁਤ ਹੈ ਕ੍ਰਸ਼ ਕ੍ਰਸ਼ ਜੀ ਇਹ ਹੋ ਗਿਆ ਉਹ ਹੋ ਗਿਆ ਅਜੀਤ ਇੱਦਾਂ ਕਿਉਂ ਨਹੀਂ ਕਰਦਾ ਨਹੀਂ ਇੱਕ ਹੈਗੀ ਨੈਗੇਟਿਵ ਸੋਚ ਸਾਰੇ ਲੈ ਕੇ ਚੱਲਣਗੇ ਨਾ ਤਾਂ ਫਿਰ ਮੈਨੂੰ ਲੱਗਦਾ ਕਿ ਅਜੀਤ ਇਸੇ ਕਰਕੇ ਆਪਣਾ ਵਿਸ਼ਵਾਸ ਬਣਾਇਆ ਸੀ ਅਸੀਂ ਨੈਗੇਟਿਵ ਨਹੀਂ ਸਾਡੀ ਨੈਗੇਟਿਵ ਅਪਰੋਚ ਨਹੀਂ ਹੈਗੀ ਪਾਕਿਸਤਾਨ ਵੱਲੋਂ ਜਿਹੜੀ ਪੋਜ਼ਿਟਿਵ ਖਬਰ ਆਉਂਦੀ ਸਾਡੇ ਵਾਸਤੇ ਉਹੀ ਪ੍ਰਮੁੱਖਤਾ ਦੇ ਆਧਾਰ ਦੇ ਉੱਤੇ ਗਲਤ ਖਬਰਾਂ ਉਹ ਸਾਡੇ ਹੈਗੇ ਨੇ ਬਹੁਤ ਸਾਰੇ ਚੈਨਲ ਨੇ ਹਿੰਦੀ ਚੈਨਲ ਨੇ ਉਹਨਾਂ ਨੂੰ ਇਹ ਦਿੱਤੀ ਜ਼ਿੰਮੇਵਾਰੀ ਕਿ ਨੈਗੇਟਿਵ ਪ੍ਰਚਾਰ ਤੁਸੀਂ ਕਰੋ ਪੋਜ਼ਿਟਿਵ ਅਸੀਂ ਕਰਦੇ ਮੈਂ 120 ਰਿਪੋਰਟਸ ਤੁਹਾਡੀਆਂ ਦੇਖੀਆਂ ਨੇ ਹਾਂਜੀ ਵੀਡੀਓ ਵੀ ਔਰ ਪੇਪਰ ਜਿਹੜਾ ਵਾ ਘੱਟੋ ਘੱਟ 40 ਤੇ ਜਿਹੜੀਆਂ ਤੁਸੀਂ ਮੇਰੀ ਰਿਪੋਰਟਸ ਕੀਤੀਆਂ ਨੇ ਉਹਦੇ ਵਿੱਚ ਮੈਨੂੰ ਕਦੀ ਵੀ ਇੱਕ ਪੁਆਇੰਟ ਜਿਹੜਾ ਆ ਅੱਜ ਤੱਕ ਕਦੀ ਗਲਤ ਨਹੀਂ ਮੈਨੂੰ ਮਿਲਿਆ ਕਿ ਵੀ ਤੁਸੀਂ ਕੋਈ ਗਲਤ ਹੋ ਜਿਹੜੀ ਆ ਰਿਪੋਰਟਿੰਗ ਜਿਹੜੀ ਆ ਸਾਹਮਣੇ ਆਈ ਨਹੀਂ ਸ਼ਾਇਦ ਵੀਰ ਮੈਨੂੰ ਲੱਗਦਾ ਕਿ ਨੈਗੇਟਿਵ ਹੈ ਵੀ ਕਿੱਥੇ ਨੈਗੇਟਿਵ ਅਸੀਂ ਦੇ ਵੀ ਕਹਿ ਸਕਦੇ ਹਾਂ ਇੰਨਾ ਵੱਡਾ ਕਿ ਜਿਹੜੇ 70 ਸਾਲ ਦੀਆਂ ਅਰਦਾਸਾਂ ਨੇ ਪਾਕਿਸਤਾਨ ਸਰਕਾਰ ਨੂੰ ਪੂਰਾ ਕਰਦੇ ਵੀ ਮੈਂ ਤਾਂ ਕਹਿੰਦਾ ਕਿ ਉਹਨਾਂ ਇਮਰਾਨ ਖਾਨ ਸਾਹਿਬ ਵੀ 1000 ਸਾਲ ਉਮਰ ਲੰਬੀ ਹੋਵੇ ਕਿ ਇੱਕ ਸੁਪਨਾ ਸੱਚ ਕੀਤਾ ਤਾਂ ਉਹਦੇ ਵਿੱਚ ਅਸੀਂ ਉਹਨਾਂ ਨੂੰ ਨੈਗੇਟਿਵ ਲੱਭੀ ਹੈ ਤਾਂ ਮੈਨੂੰ ਲੱਗਦਾ ਬੜੀ ਵੱਡੀ ਇੱਕ ਗਲਤ ਹੈਗੀ ਮਤਲਬ ਨੈਗੇਟਿਵ ਹੈ ਹੀ ਨਹੀਂ ਕਿਤੇ ਅਤੇ ਜਦੋਂ ਹੁੰਦਾ ਨਹੀਂ ਤਾਂ ਅਸੀਂ ਉਹ ਜਦੋਂ ਜ਼ਬਰਦਸਤੀ ਦਿਖਾਉਂਦੇ ਹਾਂ ਅਸੀਂ ਫਿਰ ਆਪਣੇ ਜਿਸ ਪੇਸ਼ੈਂਟ ਨਾਲ ਜੁੜੇ ਹਾਂ ਅਸੀਂ ਉਹਨਾਂ ਨੂੰ ਧੋਖਾ ਕਿਤੇ ਨਾ ਕਿਤੇ ਕਰ ਜਾਂਦੇ ਹਾਂ ਜਿੱਦਾਂ ਕਿ ਤੁਸੀਂ ਆਪਣਾ ਸਫ਼ਰ ਜਿਹੜਾ ਸਭ ਤੋਂ ਜ਼ਿਆਦਾ ਵਧੀਆ ਚੱਲਿਆ ਸੀ ਉਹ ਚੱਲਿਆ ਸੀਗਾ ਗੁਰੂ ਨਾਨਕ ਮਹਿਲ ਦੇ ਉੱਤੋਂ ਬਿਲਕੁਲ ਬਿਲਕੁਲ ਗੁਰੂ ਨਾਨਕ ਮਹਿਲ ਤੋਂ ਅਨੇਕਾਂ ਲੋਕਾਂ ਨੇ ਆਪਣੀ ਰਿਪੋਰਟ ਦੇਖੀ ਸੀ ਅਜੀਤ ਵੱਲੋਂ ਕਿ ਜਿਹੜਾ ਮੈਂ ਸਭ ਤੋਂ ਪਹਿਲੇ ਰਿਜੈਕਟ ਕੀਤਾ ਸੀ ਕਿ ਗੁਰੂ ਨਾਨਕ ਮਹਿਲ ਨਾਮ ਦੀ ਜਾਂ ਗੁਰੂ ਨਾਨਕ ਘਰ ਦੇ ਨਾਮ ਦੀ ਕੋਈ ਚੀਜ਼ ਵੀ ਜਿਹੜੀ ਹੈ ਪਿੰਡ ਬਾਂਠਾਂ ਦੇ ਵਿੱਚ ਨਹੀਂ ਹੈਗੀ ਬਿਲਕੁਲ ਠੀਕ ਹੈ ਕਿ ਨਹੀਂ ਲੇਕਿਨ ਵਾਰ-ਵਾਰ ਸਾਰੇ ਪੱਤਰਕਾਰ ਇੱਕ ਹੀ ਗੱਲ ਕਰਦੇ ਸੀ ਤੇ ਕੀ ਕਿੱਦਾਂ ਲੱਗਾ ਹੁਣ ਉਹ ਰਿਪੋਰਟਸ ਵੀ ਸਾਰੀਆਂ ਸਾਹਮਣੇ ਆ ਗਈਆਂ ਹਰ ਚੀਜ਼ ਰਿਜੈਕਟ ਵੀ ਹੋ ਗਈ ਲੇਕਿਨ ਜਿਹੜੀ ਇੱਕ ਹਫ਼ਤਾ ਪੂਰਾ ਉਬਾਲਾ ਦਿੱਤਾ ਗਿਆ ਜਿਨ੍ਹਾਂ ਚੀਜ਼ਾਂ ਨੂੰ ਅਤੇ ਉਹ ਤੁਸੀਂ ਕੀ ਕਹੋਗੇ ਕਿ ਵੀ ਦੇਖੋ ਉਹ ਨੈਗੇਟਿਵ ਪੁਆਇੰਟ ਜਿਹੜਾ ਅਜੀਤ ਨੇ ਖਤਮ ਕੀਤਾ ਸੀ ਨਹੀਂ ਸ਼ਾਇਦ ਵੀਰ ਮੈਨੂੰ ਲੱਗਦਾ ਉਹ ਨੈਗੇਟਿਵ ਪੁਆਇੰਟ ਅਸੀਂ ਦੋਵਾਂ ਨੇ ਰਲ ਕੇ ਬਹੁਤ ਸਾਰੇ ਲੋਕਾਂ 'ਚ ਖਤਮ ਕਰ ਦਿੱਤਾ ਪਰ ਲੋਕ ਉਹਨੂੰ ਪੜਾਉਣਾ ਚਾਹੁੰਦੇ ਸੀ ਕਿਉਂਕਿ ਇੱਕ ਇਸ਼ੂ ਉੱਠ ਗਿਆ ਜਾ ਕੇ ਤੁਸੀਂ ਕਲੀਅਰ ਕਰ ਦਿੱਤਾ ਕਿ ਉਹ ਹਵੇਲੀ ਹੋ ਜਿਹਦਾ ਕੋਈ ਲਿੰਕ ਹੀ ਨਹੀਂ ਹੈ ਅਜੀਤ ਨੂੰ ਲੱਖਾਂ ਕਰੋੜਾਂ ਲੋਕ ਪੜ੍ਹਦੇ ਨੇ ਉਹਦੇ ਤੱਕ ਮੈਸੇਜ ਹੀ ਪਹੁੰਚਿਆ ਦੇਖੋ ਜੀ ਮੈਂ ਤਾਂ ਪਾਕਿਸਤਾਨ ਦੇ ਵਿੱਚ ਕਿੰਨੀਆਂ ਅਨੇਕਾਂ ਹਵੇਲੀਆਂ ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਦੇ ਚਿੱਤਰ ਬਣੇ ਹੋਏ ਨੇ ਲੇਕਿਨ ਉਹ ਸਾਰੇ ਦੇ ਸਾਰੇ ਭਾਈ ਸੋਭਾ ਸਿੰਘ ਜੀ ਨੇ ਬਣਾਏ ਹੈ ਉਸ ਤੋਂ ਪਹਿਲੇ ਗੁਰੂ ਨਾਨਕ ਸਾਹਿਬ ਦਾ ਕਿੱਥੇ ਚਿੱਤਰਕਾਰੀ ਸੀ ਨਨਕਾਣਾ ਸਾਹਿਬ ਦੇ ਵਿੱਚ 9 ਗੁਰੂ ਘਰ ਨੇ ਕਿਸੇ ਗੁਰੂ ਘਰ ਦੇ ਵਿੱਚ ਬਾਬਾ ਗੁਰੂ ਨਾਨਕ ਸਾਹਿਬ ਦੀ ਕੋਈ ਚਿੱਤਰਕਾਰੀ ਅਗਰ ਕੋਈ ਓਰੀਜਨਲ ਹੁੰਦੀ ਤਾਂ ਉੱਥੇ ਹੋਣੀ ਸੀ ਜਿੱਥੇ ਉਹਨਾਂ ਦਾ ਬਰਥ ਹੋਇਆ ਜਾਂ ਕਰਤਾਰਪੁਰ ਜਿੱਥੇ ਪੂਰੇ ਹੋਏ ਆ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਕਿ ਕਹਿ ਦੇਣਾ ਕਿ ਵੀ ਇਹ ਗੁਰੂ ਘਰ ਹੈ ਜਾਂ ਇੱਦਾਂ ਸ਼ਾਇਦ ਵੀਰ ਦੂਜੀ ਗੱਲ ਕਿ ਜਿੰਨਾ ਪਰਿਵਾਰ ਦੀ ਹਵੇਲੀ ਸੀ ਉਹ ਖੁਦ ਚੀਕਾਂ ਮਾਰਦੇ ਰਹੇ ਕਿ ਸਾਡੀ ਹਵੇਲੀ ਹੈ ਨਾ ਗੁਰੂ ਸਾਹਿਬ ਦਾ ਕੋਈ ਲਿੰਕ ਨਹੀਂ ਹੈ ਪਰ ਇੱਕ ਮੀਡੀਆ ਨੇ ਇੱਕ ਗੱਲ ਫੜ ਲਈ ਕਿ ਨਹੀਂ ਇੱਕ ਵੀਕ ਪੁਆਇੰਟ ਆ ਗਿਆ ਕਿ ਗੁਰਦੁਆਰਾ ਸਾਹਿਬ ਉਹਨੂੰ ਕਹਿ ਕੇ ਜੇ ਹੋ ਗਈ ਸਟਾਰਟ ਤਾਂ ਉਹਨੂੰ ਵਾਰ-ਵਾਰ ਅਸੀਂ ਜ਼ੋਰ ਪਾਉਂਦੇ ਰਹੇ ਪਰਿਵਾਰ ਬੋਲਦਾ ਰਿਹਾ ਤੁਸੀਂ ਲਗਾਤਾਰ ਬੋਲਦੇ ਰਹੇ ਕਿੰਨੀਆਂ ਤੁਹਾਡੀਆਂ ਵੀਡੀਓ ਵੀ ਆ ਗਈਆਂ ਪਰ ਇੱਕ ਜਿਹੜੀ ਲੋਕਾਂ ਦੇ ਵਿੱਚ ਮੈਂ ਦੇਖਿਆ ਮਾਨਸਿਕਤਾ ਇੰਡੀਆ ਬੈਠੇ ਨੂੰ ਲੱਗਦਾ ਕਿ ਪਾਕਿਸਤਾਨ ਦੇ ਐਂਟੀ ਬੋਲੇ ਜਾਏ ਪਾਕਿਸਤਾਨ 'ਚ ਬਹੁਤ ਕੁਛ ਲੋਕ ਇਹ ਨੇ ਇੰਡੀਆ ਦੇ ਐਂਟੀ ਬੋਲੇ ਜਾਏ ਜਿੰਨਾ ਚਿਰ ਅਸੀਂ ਉਹ ਮਾਨਸਿਕਤਾ ਖਤਮ ਨਹੀਂ ਕਰਦੀ ਉਹ ਇਹ ਲਾਂਘੇ ਦਾ ਜਿਹੜਾ ਬੈਨੀਫਿਟ ਹੈ ਸਹੀ ਮਿਲਣਾ ਸਾਨੂੰ ਉਦੋਂ ਹੀ ਮਿਲਣਾ ਕਿ ਜਦੋਂ ਅਸੀਂ ਨਫ਼ਰਤਾਂ ਆਪਣੀਆਂ ਕੱਢ ਦਿੰਦੇ ਹਾਂ ਸਾਰੀਆਂ ਜੋ ਸੱਚ ਉਹਨੂੰ ਸਾਹਮਣੇ ਲੈ ਕੇ ਆਈਏ
ਜਿਹੜੇ ਇੰਡੀਅਨ ਆਏ ਨੇ ਬਹੁਤ ਤਾਰੀਫਾਂ ਕਰ ਰਹੇ ਨੇ ਪਾਕਿਸਤਾਨ ਦੀਆਂ, ਜੋ ਖਾਸ ਕਰਕੇ ਜੋ ਅਭਗਤ ਹੈ ਜੋ ਇੱਥੇ ਭਾਈਚਾਰਾ ਦਿਖਾਇਆ ਜਾ ਰਿਹਾ। ਅਤੇ ਮੈਨੂੰ ਲੱਗਦਾ ਆਉਣ ਵਾਲੀ ਜਨਰੇਸ਼ਨ 'ਚ ਜ਼ਿਆਦਾ ਟਾਈਮ ਨਹੀਂ ਹੈਗਾ ਕਿ ਅਸੀਂ ਦੋਵੇਂ ਫਿਰ ਇੱਕੋ ਹੀ ਇੱਕੋ ਹੀ ਮਤਲਬ ਇੱਕ ਪਰਿਵਾਰ ਦਾ ਇੱਕ ਹਿੱਸਾ ਬਣ ਕੇ ਚੱਲਾਂਗੇ, ਠੀਕ ਹੈ। ਜਿਹੜੀ ਸਰਹੱਦ ਵੰਡੀ ਗਈ ਉਹ ਬਜ਼ੁਰਗਾਂ ਦੇ ਅਸੀਂ ਜਿਹੜੇ ਕੀਤੀ ਗਈ ਉਹਨੂੰ ਅਸੀਂ ਕਾਇਮ ਰੱਖੀਏ, ਉਹਦੀ ਮਰਿਆਦਾ ਕਾਇਮ ਰੱਖੀਏ, ਪਰ ਭਾਈਚਾਰੇ ਨੂੰ ਅਸੀਂ ਬਣਾਈ ਰੱਖੀਏ, ਆਪਣੀ ਸਾਂਝ ਨੂੰ ਬਰਕਰਾਰ ਰੱਖੀਏ, ਇਹ ਸਭ ਤੋਂ ਜ਼ਰੂਰੀ। ਗੱਲ ਤਾਂ ਇਹੀ ਹੈ ਜੀ, ਜਿਹੜੀ ਕਿ ਇਹ ਘਰ ਜਿਹੜਾ ਸੀ ਬਾਬਾ ਗੁਰੂ ਨਾਨਕ ਸਾਹਿਬ ਨੇ ਇਹ ਜਗ੍ਹਾ ਕਿਉਂ ਚੁਣੀ ਸੀ, ਆਪਾਂ ਇਹਦੇ ਬਾਰੇ 'ਚ ਗੱਲ ਕਰਾਂਗੇ। ਲੇਕਿਨ ਅਸੀਂ ਲੈਂਦੇ ਹਾਂ ਥੋੜ੍ਹੀ ਜਿਹੀ ਇੱਥੇ ਬ੍ਰੇਕ, ਅਤੇ ਸੁਰਿੰਦਰ ਜੀ ਤੁਸੀਂ ਜਾਣਾ ਕਿਧਰੇ ਨਹੀਂ, ਅਸੀਂ ਵਾਂਸ ਅ ਬੈਕ ਅਗੇਨ ਔਰ ਤੁਹਾਡੇ ਨਾਲ ਗੱਲ ਕਰਾਂਗੇ ਇਸ ਟੋਪਿਕ ਦੇ ਉੱਤੇ।